हाँ जी, सत श्रीकाल जी, स्वागत है थोड़ा चैनल दे उत्ते। मीह तो बाद धुप जिहड़ी पूरी कड़ाके दी लग गई, कहिंदे कड़ाके दी जिहड़ी हुंदी आ उह धुप लगी पई आ। टाइम होया जी 9, पूरे 9 बजे होए ने, ते मौसम देखो तुसीं उत्ते बदलवाई जमा साफ है वैदर। ते जिवें तुहानू दस्सिया सीगा आ मेरे कोले PV7 वरायटी है, है ना, तां इहदे ही तुहानू बूर जिहा दिखाया सी पिछली वीडियो दे विच, वी उह थल्ले डिग गया। ते उह बूर उह हुंदा जिहड़ा पोलीनेशन कर चुक्या हुंदा, है ना। इह बूर आ जिहड़ा इह दुबारा फिर चक लैणा इहने मौसम देख के ना, सवेरे आह वाला टाइम जिहड़ा हुंदा उह वधिया पीक टाइम हुंदा। आह तुसीं देख सकदे हो जिवें बूर इहने फिर चक लिया, है ना। सब तो पहलां बूटे दे उत्ते बूर आउंदा, उदू बाद मिडल च जांदा, सारयां तों लास्ट ते जांदा, है ना। ते आह देखो हुण तुसीं इहने बूर दुबारा फिर चक लिया, तो ये ऐटोमैटिक ही प्रक्रिया है, है ना। तो यदि टेंशन लैन की लोड़ नहीं है, थले भी बहुत डिग्या पाया, है ना। जिवें मैं थोनू दस्या सीगा भी यह दाते ने जिथे रखना उत्थे रहना तुसी, है ना। तो ये वधिया आपदे आप नू मौसम दे नाल आपे ढाल लेंदे ने, वधिया जिवें आपां मीह आउंदा आपां अंदर वड़ जांदे आ, इन्हां नू भी ऐं खतरा ही हुंदा, है ना। तां एक हिसाब की इन्हां दे विच भी साह वाली प्रक्रिया हैगी आ, रैसपीरेशन जिवें आप साह लैंदे आ, ये भी रैसपीरेशन दिन रात करते रहते, तो इन्हां नू पहले ही पता लग जाता। तो उदों ये बूर अंदर खिंच लैंदे ने, है ना। तो हुण जदों मौसम वधिया साफ आ, तुसीं देख सकदे हो बहुत वधिया वैदर है, तो हुण ये बूर आ जिहड़ा आ चुक्या है, तो इहदी लगभग 50 to 70% दे नसारे ते आ चुकी है। ये जे 2 दिन लगभग 3-4 दिन दे विच विच इहने सारी ने निसर जाणा, ते जिहड़ियां चिट्टियां मुंजरां दिसदियां ने तुहानू, है ना, चिट्टियां मुंजरां उह ने जिहड़ियां गोभ दी सुंडी पै गई। इहदे लई ना तां हुण कोई दवाई है ना कोई NPK आ। गवांडी दे मगर ना लगो, दुकानदार दे मगर ना लगो। इत्थे मैं देखिया कहिंदे वी चिट्टियां मुंजरां च दाणे किवें पै जाणगे यार, चाहे तुसीं NPK करी जाओ, चाहे तुसीं फंगीसाइड करी जाओ, जिहड़ी मुंजर पहले ही बोधी होगी, जिहड़ी पहले ही हैंडीकैप्ट होगी, उह किवें तुरन लग जूगी, है ना। जिवें आह देखो आ चिट्टी मुंजर आ, तां इह पहले ही गोभ दी सुंडी ने खाधी हुई आ, तां इह जिहड़ा इह इहदे च दाणे किवें बण जाणगे, हुण इहदे च दाणे नहीं बनणगे, इह पहले ही रगड़ी हुई आ, पत्ता लपेट तो जदों गोभ दी सुड्डी पैंदी आ। तो यह जे थोड़े कोल हैगियां ने तां इहनां दी टेंशन ना लो, इहनां च कोई दाणे नहीं बनने, कोई कुछ नहीं होने। तो हुण जिवें मैं तुहानूं दस्सिया सी पहलां वीडियो दे विच भी 16 या 17 तरीक तो बाद तेले वाली स्प्रे की लोड़ पऊ आपां नूं, जिन्हां दे झोने जमा बूर ते ने, जिवें आह स्टेज है उहदे विच तां वड़िओ भी ना। इदू बाद 5-7 दिन बाद हुण भमक्कड़ बहुत ज़्यादा हो जाना, सुंडी का अटैक होर होना एक बारी, है ना। सुंडी का अटैक ऐतक 3 वारी देखने को मिलया, दूजी वारी तो फट्टी चकाते खेत चिट्टे हो गए, है ना। हुण नेरियां रातां फिर चल पईआं, भमक्कड़ थोड़े खेत दे विच बहुत हो रहा, तो भमक्कड़ ने हुण आंडे देने, उस तो बाद सुंडी फिर बननी है। तो ये बचा दे लई तुसीं की करना, अज तो 5-7 दिन बाद यानी 25 तरीक तो बाद नाले तो सुंडी वाली पा लियो दवाई, नाले कोई तेले वाली पा लियो, नाले एक सस्ता जिहा फंगीसाइड पा लियो, जे वधिया पाउणा तां वधिया पा लियो। 3 टैक्नीकल यूज करने आ बस तुसीं, है ना। जिवें सपोज़ करो पैक्सालोन कर लिया आपां तेले लई, ते नाल उहदे अपने कोले एक फंगीसाइड एक टैक्नीकल वाला, ते एक साल्ट वाला ही सुंडी वाला, जिवें लिक्विड प्रोक्लेम पा ली तो उधरों टैबूकोना जोल पा लिया, उहदा बेनीफिट होगा थोनू। जे तुसीं मरलार लू के करी जाओगे भी विच ही ओह पाता, उहदा कोई बेनीफिट नहीं होना। रही गल नुकसान दी, नुकसान उह झोने दा होया जिहड़ा डिग गया, जिहड़ा पक्किया सी ते बिल्कुल डिग गया, जिहड़ा झोना खड़ा बिल्कुल 10-15 दिन नूं वड्डिया जाणा उहदा कोई नुकसान नहीं होया। जिहड़ियां पछेतियां वरायटियां ने उन्हां नूं फायदा ही फायदा होया, उन्हां नूं तां बिल्कुल ही नहीं नुकसान होया। जिहड़ियां गोभे चो बाहर सी जिवें आहा ने, है ना, आहा ने आ देखो आ बूर दी जदों आ उत्ते हुंदा बिल्कुल, तां इह पहली स्टेज है, इदू बाद इह विचाले जाऊगा, इदू बाद थले जाऊगा बूर, जिवें जिवें दाणे निकली जाणगे कबूले दे विच्चों उवें उवें नूं बूर पई जाऊगा, ते उवें उवें दी पोलीनेशन परागण क्रिया जिहड़ी उह हुंदी रहूगी, ठीक है जी। तो वैदर है जिहड़ा इहदे लई बहुत वधिया, इह
ਤੁਹਾਡਾ ਜਿਹੜਾ ਗਰਮੀ ਘਟ ਗਈ, ਗਰਮੀ ਘਟਣ ਦੇ ਨਾਲ ਫੋਕ ਹੈ ਜਿਹੜੀ ਬਿਲਕੁਲ ਨਹੀਂ ਪਊਗੀ। ਹੁਣ ਜਿਹੜਾ ਹੁਣ ਨਿਸਰ ਰਿਹਾ ਝੋਨਾ, ਜਿਹੜਾ ਅੱਜ ਤੋਂ ਬਾਅਦ 3-4 ਦਿਨਾਂ ਬਾਅਦ ਜਦੋਂ ਆਹ ਦੇਖੋ ਵੈਦਰ ਬਹੁਤ ਸਾਫ਼ ਆ, ਮੌਸਮ ਸਾਫ਼ ਆ, ਜਿਹੜਾ ਹੁਣ ਨਿਸਰੂਗਾ, ਹੁਣ ਜਿਹਨੂੰ ਬੂਰ ਪਊਗਾ, ਜਿਹਦੇ 'ਚ ਹੁਣ ਪੋਲੀਨੇਸ਼ਨ ਹੋਊਗੀ, ਉਹ ਝੋਨਾ ਤੁਹਾਡਾ ਨਾਲੇ ਤਾਂ ਦਾਣੇ ਵਧੀਆ ਹੋਣਗੇ, ਨਾਲੇ ਉਹਦੇ 'ਚ ਫੋਕ ਨਹੀਂ ਪੈਣੀ। ਜੇ ਤੁਹਾਡੇ ਕੋਲ ਮੀਂਹ ਆ ਜਾਵੇ ਇੱਕੋ ਦਮ ਅਤੇ ਬਾਰਿਸ਼ ਹੋ ਜਾਵੇ ਪੂਰੀ, ਹੈ ਨਾ, ਉੱਧਰੋਂ ਹਨੇਰੀ ਚੱਲ ਜਾਵੇ ਅਤੇ ਵਧੀਆ ਸਟੇਜ 'ਤੇ ਹੋਵੇ ਕੰਡੀਸ਼ਨ, ਉਦੋਂ ਦਾਣੇ ਕਾਲੇ ਪੈਂਦੇ ਨੇ। ਆਹ ਹੁਣ ਵਾਲੀ ਕੰਡੀਸ਼ਨ ਹੈ ਜਿਹੜੀ, ਇਹ ਬਹੁਤ ਵਧੀਆ ਅਤੇ ਬਹੁਤ ਵਧੀਆ ਮੌਸਮ ਹੋ ਗਿਆ ਗੱਲ ਮੁਕਾ ਕੇ, ਅਤੇ ਇਦੋਂ ਬਾਅਦ ਆਪਦਾ ਤੇਲੇ ਦਾ ਪਰਹੇਜ਼ ਰੱਖਿਓ। ਬਸ ਐਂ ਨਾ ਸੋਚੋ ਵੀ ਅਸੀਂ ਤਾਂ ਪਹਿਲਾਂ ਜੀ ਅੱਜ ਤੋਂ 5 ਦਿਨ ਪਹਿਲਾਂ ਜਾਂ 10 ਦਿਨ ਮੀਂਹ ਆਉਣ ਤੋਂ ਪਹਿਲਾਂ ਸਪਰੇਅ ਕਰਤੀ ਸੀ ਜੀ ਤੇਲੇ ਵਾਲੀ, ਸਾਨੂੰ ਤਾਂ ਹੁਣ ਲੋੜ ਹੀ ਨਹੀਂ। ਨਾ, ਇਹ ਗਲਤ ਫਹਿਮੀ 'ਚ ਨਾ ਰਹਿ ਜਾਓ। ਹੁਣ ਟੈਂਪਰੇਚਰ ਘੱਟ ਗਿਆ, ਰਾਤ ਨੂੰ ਤਰੇਲ ਪੈਣ ਲੱਗ ਗਈ, ਉੱਤੇ ਟਰਾਂਸਪੀਰੇਸ਼ਨ ਹੋਣ ਲੱਗ ਗਈ, ਜਿਹੜਾ ਤੁਸੀਂ ਟਿੱਪਾਂ ਦੇ ਉੱਤੇ ਬੂੰਦਾਬਾਂਦੀ ਦੇਖੀ ਆ, ਥੱਲੋਂ ਪਾਣੀ ਉੱਤੇ ਜਾਂਦਾ ਸਾਰਾ, ਹੈ ਨਾ, ਤਾਂ ਹੁਣ ਤੇਲੇ ਦਾ ਸੰਚਾਰ ਆ ਜਿਹੜਾ ਆਉਣਾ ਸ਼ੁਰੂ ਹੋਇਆ। ਨਾਲ ਸੁੰਡੀ ਵੀ ਪਊਗੀ, ਜਿਹੜੀਆਂ ਲੰਮੀਆਂ ਵਰਾਇਟੀਆਂ ਨੇ ਜਿਵੇਂ 1692 PB7 ਹੈ, ਇਹਨਾਂ ਦੇ ਵਿੱਚ ਵੀ ਇੱਕ ਸਪਰੇਅ ਆਪਾਂ ਨੂੰ ਕਰਨੀ ਹੀ ਪਊਗੀ। ਅਤੇ ਨਾਲ ਜਿਹੜਾ ਦੂਜਾ ਝੋਨਾ ਜਿਵੇਂ ਮੁੱਛਲ ਹੋ ਗਿਆ ਜਾਂ ਆਹ ਜਿਵੇਂ ਖੜਾ 28P67 ਹਾਈਬ੍ਰਿਡ, ਹੈ ਨਾ, ਜਾਂ CR ਦੇ ਕੋਈ ਵੀ ਨੇ 212 ਜਿਹੜੀਆਂ ਲੰਮੀਆਂ ਵਰਾਇਟੀਆਂ ਨੇ, ਉਹਨਾਂ ਦੇ ਉੱਤੇ ਸਪਰੇਅ ਆਪਾਂ ਨੂੰ ਇੱਕ ਕਰਨੀ ਹੀ ਪਊਗੀ। ਤਾਂ ਉਹ ਆਪਦੇ ਖੇਤ ਦੇ ਅਕੋਰਡਿੰਗ ਕਰ ਸਕਦੇ ਹੋ ਤੁਸੀਂ ਕੋਈ ਵੀ ਦਵਾਈ, ਪਾਣੀ ਖੜਾ ਕੇ ਰੱਖੋ। ਇਹ ਨਾ ਸੋਚੋ ਵੀ ਹੁਣ ਮੀਂਹ ਪੈ ਕੇ ਹਟਿਆ ਵੀ ਸਿੱਲ ਬਹੁਤ ਹੈ, ਇੱਕ ਵਾਰੀ ਹਵਾ ਲਵਾ ਲਈਏ। ਨਾ, ਆਹ ਗਲਤੀ ਜਮ੍ਹਾਂ ਹੀ ਨਹੀਂ ਕਰਨੀ ਹਵਾ ਲਵਾਉਣ ਵਾਲੀ। ਜੇ ਤੁਹਾਡੇ ਕੋਲ ਪਾਣੀ ਹੈ ਜਿਹੜਾ ਉਹ ਨਹੀਂ ਹੈਗਾ, ਵੀ ਤੁਸੀਂ ਐਂ ਸੋਚਦੇ ਹੋਵੋ ਵੀ ਹਵਾ ਲੱਗ ਜੂਗੀ ਜੀ, ਮੀਂਹ ਦਾ ਪਾਣੀ ਪੈ ਗਿਆ, ਬਾਅਦ 'ਚ ਦੇਖਾਂਗੇ, ਬਾਅਦ 'ਚ ਇੱਕੋ ਦਮ ਕੱਸ ਪੈ ਜਾਣਾ, ਫਿਰ ਤੁਸੀਂ ਸੋਕਾ ਲਵਾ ਲੈਣਾ, ਉਨਾ ਜ਼ਿਆਦਾ ਨੁਕਸਾਨ ਹੋਊਗਾ। ਹੁਣ ਆਪਦਾ ਪਾਣੀ ਹੈ ਜਿਹੜਾ ਪਤਲਾ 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 ਜਿਵੇਂ ਵੀ ਲੋਟ ਲੱਗਦਾ ਤੁਸੀਂ ਭਰੀ ਚੱਲੋ ਨਾਲ ਦੀ ਨਾਲ। ਕੱਲ੍ਹ ਮੀਂਹ ਪਿਆ ਸੀ, ਅੱਜ ਵੀ ਮੋਟਰਾਂ ਚੱਲੀ ਜਾਂਦੀਆਂ ਨੇ ਖੇਤ ਦੇ ਵਿੱਚ, ਅਤੇ ਆਪਦਾ ਸੋਚ ਵਿਚਾਰ ਕੇ ਵਧੀਆ ਕਰੋ। ਬਾਕੀ ਰੇਟ ਦੀ ਜੇ ਗੱਲ ਕਰੀਏ, ਰੇਟ ਐਡ ਕੀ ਬਾਸਮਤੀਆਂ ਦਾ ਹੁਣ ਤੱਕ ਵਧੀਆ ਹੈ, ਪਰ ਜਦੋਂ ਤੱਕ ਆਪਾਂ ਵੇਚਾਂਗੇ ਮੰਡੀ ਦੇ ਵਿੱਚ ਉਦੋਂ ਫਿਰ ਉਹੀ 3,000-3200 ਰਹਿ ਜਾਣਾ, ਹੈ ਨਾ। ਸਟੋਰ ਕਰੇ ਦਾ ਵੀ ਨਹੀਂ ਫਾਇਦਾ, ਕਿਉਂਕਿ ਪਹਿਲਾਂ ਹੀ ਪੈਸੇ ਆੜ੍ਹਤੀਆਂ ਦੇ ਦੇਣੇ ਹੁੰਦੇ ਆ, ਚੱਟ ਜ਼ਿਮੀਂਦਾਰ ਨੇ 90% ਨੇ, ਆਧਾਰ 'ਤੇ ਕੰਮ ਚੱਲਦਾ। ਸਟੋਰ ਉਹ ਕਰ ਸਕਦਾ ਜਿਹੜੇ ਕੋਲ ਆਪਦੀ ਪੂੰਜੀ ਹੈਗੀ ਹੈ ਮਾੜੀ ਮੋਟੀ, ਹੈ ਨਾ, ਅਤੇ ਵੈਸੇ ਸਟੋਰ ਕਰੇ ਦਾ ਕੋਈ ਬੈਨੀਫਿਟ ਨਹੀਂ ਹੈਗਾ। ਬਾਕੀ ਵੀਡੀਓ ਨੂੰ ਸਬਸਕ੍ਰਾਈਬ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਜੇ ਚੰਗੀਆਂ ਲੱਗਦੀਆਂ ਤਾਂ ਅੱਗੇ ਸ਼ੇਅਰ ਕਰ ਦਿਆ ਕਰੋ, ਅਸੀਂ ਉਹੀ ਵੀਡੀਓ ਤੁਹਾਨੂੰ ਪੇਸ਼ ਕਰਦੇ ਹਾਂ ਜਿਹੜੀ ਅਸੀਂ ਸਪਰੇਅ ਕਰਦੇ ਹਾਂ। ਅੱਜ ਸ਼ਾਮ ਨੂੰ ਮੇਰੇ ਕੋਲ ਜਮ੍ਹਾਂ ਗਬੁੱਲੇ 'ਤੇ ਹੈ ਝੋਨਾ, ਪੈਪਾਂ ਬਣ ਚੁੱਕੀਆਂ ਨੇ ਉਹਦੀਆਂ, 1,12,000 ਵਰਾਇਟੀ ਹੈ, ਇੰਡੋ ਅਮੈਰੀਕਨ ਕੰਪਨੀ ਦੀ ਹੈ ਜਿਹੜੀ ਪਿਛਲੇ ਵਾਰੀ ਆੜ੍ਹਤੀਆਂ ਨੇ ਬਾਸਮਤੀ ਦੇ ਵਿੱਚ ਲਾ ਲਾ ਕੇ ਵੇਚੀ ਸੀਗੀ, ਅਤੇ ਉਹਦਾ ਰੇਟ 2500-2600 ਦੇ ਲਗਭਗ ਲੱਗਿਆ ਸੀਗਾ। ਉਹਦੇ ਮੈਂ 2 ਕਿੱਲੇ ਲਾਏ ਨੇ, ਹਾਲਾਂਕਿ ਮੈਨੂੰ ਉਹ ਵਰਾਇਟੀ ਬਿਲਕੁਲ ਹੀ ਨਹੀਂ ਚੰਗੀ ਲੱਗੀ, ਹੈ ਨਾ, ਬਹੁਤ ਵਧੀਆ ਵਰਾਇਟੀਆਂ 'ਚੋਂ ਨਹੀਂ ਹੈਗੀ, ਪਰ ਹੁਣ ਲਾਈ ਹੈ ਤਾਂ ਉਹਦੀ ਕੇਅਰ ਕਰਨੀ ਪੈਣੀ ਹੈ, ਤਾਂ ਉਹਦੇ 'ਤੇ ਮੈਂ ਸਪਰੇਅ ਕਰੂੰਗਾ ਅੱਜ ਸ਼ਾਮ ਨੂੰ, ਉਹਦੀ ਉਹ ਵੀਡੀਓ ਪਾ ਦੂੰਗਾ 052-34, ਨਾਲ ਇੱਕ ਗਨੈਕਸਾ ਕਰੂੰਗਾ UPL ਦੀ, ਹੈ ਨਾ, ਉਹਦੇ ਨਾਲ ਦਾਣਿਆਂ ਦੀ ਚਮਕ ਹੈ ਜਿਹੜੀ ਉਹ ਵਧੀਆ ਬਣ ਜੂ। ਆਹ ਦੇਖੋ, ਆਹ PR 126 ਵਰਾਇਟੀ ਹੈ ਜੀ ਇਹ ਮੇਰੀ, ਅਤੇ ਇਹ ਲਗਭਗ ਪੱਕਣ ਦੇ ਤਦਾਰ 'ਤੇ ਆ, 10-15 ਦਿਨਾਂ ਨੂੰ ਇਹਦੇ 'ਚ ਕੰਬਾਈਨ ਲੱਗ ਜਾਣੀ ਹੈ, 15-20 ਦਿਨਾਂ ਦੇ ਵਿੱਚ। ਆਹ ਜਿਹੜਾ ਤੁਸੀਂ ਦੇਖ ਰਹੇ ਹੋ ਬਹੁਤ ਵਧੀਆ ਵਰਾਇਟੀ ਹੈ PR 126 ਦੀ, ਜਮ੍ਹਾਂ ਖੜੀ ਹੈ, ਮਤਲਬ ਇਹਦਾ ਕੋਈ ਨੁਕਸਾਨ ਨਹੀਂ ਹੋਇਆ। ਜੇ ਇਹ ਡਿੱਗ ਜੇ ਫਿਰ ਨੁਕਸਾਨ ਹੋਊਗਾ, ਅਦਰਵਾਈਜ਼ ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਦਾਣੇ ਜਮ੍ਹਾਂ ਪੱਕਣ ਦੇ ਤਦਾਰ 'ਤੇ ਨੇ ਇਹ, 10-15 ਦਿਨਾਂ ਨੂੰ ਇਹ ਵੱਢਿਆ ਜਾਣਾ ਲਗਭਗ, ਜੇ ਮੌਸਮ ਸਾਫ਼ ਰਿਹਾ। ਆਹ ਜਿਵੇਂ ਦੱਸਿਆ ਮੈਂ 28P67 ਝੋਨਾ ਮੇਰੇ ਕੋਲ, ਅਤੇ ਇਹ ਵੀ ਬਿਲਕੁਲ ਬੂਰ 'ਤੇ ਆ, ਇਹ ਆਪਦੀ ਪ੍ਰਕਿਰਿਆ ਹੁਣ ਕਰੀ ਜਾਂਦਾ ਪਰਾਗਣ ਦੀ, ਪੋਲੀਨੇਸ਼ਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਵਧੀਆ ਬੂਰ 'ਤੇ ਝੋਨਾ। ਇਹਦੀ ਉਮੀਦ ਹੈਗੀ ਆ ਮੈਨੂੰ ਵੀ ਇਹ 75 ਮਣ ਤੋਂ ਉੱਤੇ ਲੰਘੇ, ਹੈ ਨਾ। ਬਾਕੀ ਤੁਹਾਡੇ ਏਰੀਏ ਦੇ ਵਿੱਚ ਕਿਹੜਾ ਝੋਨਾ ਤੁਸੀਂ ਲਾਉਣੇ ਹੋ ਅਤੇ ਕੀ ਝਾੜ ਵਗੈਰਾ ਨਿਕਲਦਾ, ਕੀ ਰੇਟ ਵਗੈਰਾ, ਕਿਵੇਂ ਦੀ ਜ਼ਮੀਨ ਆ, ਉਹ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਓ। ਥੈਂਕ ਯੂ ਜੀ ਸੋ ਮੱਚ। ਬਾਕੀ ਹਾਂ, ਨਰਮੇ ਦੀ ਫਸਲ ਦਾ ਬਹੁਤ ਨੁਕਸਾਨ ਹੋਇਆ ਸਾਡੇ ਏਰੀਏ ਦੇ ਵਿੱਚ, ਮਾਨਸਾ ਏਰੀਆ ਸਾਡਾ,
मालवा खेतर दे विच नरमे ने जिहड़े ऐतकी लख लख तों उत्ते टप जाणे सीगे जिहड़े साडे नाल फल सीगे पंज पंज मण चुग भी लिया सीगा पहलां हुण चुगे दे उत्ते इक तां मीह पै गया ਉਹ ਖਰਾਬ ਹੋ ਗਿਆ ਹੈ ਨਾ ਉਹ ਗੱਲ ਨਹੀਂ ਬਣਦੀ ਬਾਕੀ ਥੱਲੇ ਲਟਿਆ ਤਾਂ ਸੁਹਾਗਾ ਫੇਰਤਾ ਨਰਮੇ ਦਾ ਅਤੇ ਉਹ ਜੜ੍ਹਾਂ ਹਿੱਲ ਕੇ ਉਦੋਂ ਬਾਅਦ ਜਿਹੜੇ ਥੱਲੇ ਆ ਗਏ ਫਲ ਉਹ ਖਰਾਬ ਹੋ ਜਾਣਗੇ ਹਵਾ ਬਹੁਤ ਚੱਲੀ ਜਾਂਦੀ ਹੈ ਪਰ ਹਵਾ ਤੋਂ ਡਰਨ ਦੀ ਲੋੜ ਨਹੀਂ ਹੁੰਦੀ ਹਵਾ ਦੇ ਨਾਲ ਹੀ ਇਹਦੇ ਕੋਲ ਆਪਣੇ ਕੋਲ ਪੋਲੀਨੇਸ਼ਨ ਹੋਊਗੀ ਪ੍ਰੋਸੈਸੀ ਹਵਾ ਹੈ ਇਹਦੇ 'ਚ ਸੈਲਫ ਪੋਲੀਨੇਸ਼ਨ ਹੁੰਦੀ ਹੈ ਝੋਨੇ ਦੇ ਵਿੱਚ ਅਤੇ ਉਹ ਹਵਾ ਨਾਲ ਹੀ ਹੋਣੀ ਹੈ ਜੇ ਹਵਾ ਨਾ ਹੋਊਗੀ ਤਾਂ ਉਹ ਪੋਲੀਨੇਸ਼ਨ ਹੁੰਦੀ ਨਹੀਂ ਬੂਰ ਨੇ ਦਾਣੇ ਨੇ ਖੁੱਲ੍ਹਣਾ ਦਾਣੇ ਦੇ ਵਿੱਚ ਬੂਰ ਨੇ ਪੈਣਾ ਉਹ ਪੋਲੀਨੇਸ਼ਨ ਨਾਲ ਹੀ ਪੈਣਾ ਹੈ ਨਾ ਅਤੇ ਉਹਦਾ ਜ਼ਰੀਆ ਕੀ ਹੈ ਉਹਦਾ ਜ਼ਰੀਆ ਹਵਾ ਹੈ ਵਿੰਡ ਹੈ ਅਤੇ ਆਹ ਚਾਚੇ ਉਹਨਾਂ ਦੀ 1692 ਹੈ ਇਹ 2-2.5 ਕਿੱਲੇ ਨੇ ਲਗਾਤਾਰ ਅਤੇ ਇਹਦੇ 'ਚ ਕੋਈ ਵੱਟ ਨਹੀਂ ਪਾਈ ਐਂਡ 'ਤੇ ਆ ਕੇ ਤੁਸੀਂ ਦੇਖ ਲਓ ਹਾਲ ਕੀ ਹੋ ਗਿਆ ਇਹ ਨਿਸਰਦੀ ਵੀ ਨਹੀਂ ਮੈਨੂੰ ਲੱਗਦਾ ਬਾਕੀ ਸਪਰੇਹਾਂ ਸਪਰੂਹਾਂ ਖਿਚੜੀ ਕੀਤੀ ਇਹਨਾਂ ਨੇ ਅਤੇ ਚਲੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਥੈਂਕ ਯੂ ਸੋ ਮੱਚ